नौकरी पर है आपका हक, चले लक्ष्य से लक्ष्य तक, बेरोजगारी से करने दो दो हाथ, लक्ष्य आ रहा है ऑनलाइन अपनी पूरी टीम के साथ। सत्रीकाल दोस्तों, मैं रेशम सिद्धू, तुम देख रहे हो फास्ट न्यूज़ टुडे। खेती वेतन ऑर्डिनेंस का विरोध नूं लेके लगातार किसानों का जिहड़ा धरना जारी है, कल तो लैके सरसा जिहड़ा वड्डा अंदोलन दस सी किसानों का, जिते हरियाणा पंजाब के वड्डी तादाद दे विच किसान पहुंचे सीगे, उसके नाल ही उप मुख्यमंत्री दुष्यंत चौटाला का कोठी का घिराव कर लिया। जो किसान जा रहे थे तो वाटर कैनन गैस के गोले छे गए थे। अगले ही दिन प्रहलाद सिंह भारू खेड़ा और उन्होंने साथी किसान नेता जोगेंद्र यादव ना होर काफ़ी मात्रा काफ़ी तादाद जोड़े किसान वो गिरफ्तार कर ले गए घूमन चार चौंक तो, और उस विरोध से जोड़ा किसान है जो सौ वाले इकट्ठे हुए हैं। इस टाइम नैशनल हाईवे सौ वाला को नेड़े तेड़े के पिंड के लोगों ने रोड जाम कर दिता। देख रहे हो लाइव तस्वीर, अपने किसान साथियों की रिहाई की मांग लेके सौ वाला दे नेड़े किसानों ने धरना दे दिता है। किसान नेता जेडे उन्होंने गल करने की कोशिश करा, सौ वाला नेड़े डबाली सरसा रोड नैशनल हाईवे इस टाइम जाम कर दिता गया। नेड़े तेड़े पिंड जेड़े किसान इकट्ठे हो रहे हैं और गल करने की कोशिश करते हैं। अज जिहड़े साडे साथी उद्धर धरने ते शांत नहीं बैठे सीगे, उन्होंने जाके अंदर कीता गया है, इहदे विरोध विच बैठे हाँ कि साडे साथियों नूं जिन्ना चिर नहीं छड्डणगे असीं जिद्दां भी कहां कदम चक्या गया उड़ा भी चक्कांगे। जिन्ना चिर साडे साथी बाहर नहीं आउणगे ते सानूं उहनां दा मैसेज नहीं आऊगा, उन्ना चिर असीं ये लड़ाई सड़कों से ही लड़ांगे, यही साड़ी उम्मीद है। पर सी नहीं उम्मीद, असी तो अपना काला कानून वापस कराने वास्ते लड़ी जाते थे। शांतमई संघर्ष है साडा, कोई लाठी जा दे कोई डंडा डप्पा नहीं, कोई किसी ने डला नहीं मारना, कोई किसी ने गलत नहीं बोलना किसी ने, वो जो शांतमई बैठे हाँ बोलो जो प्रशासन धक्का करता है तो खुद प्रशासन ही जिम्मेवार है। हम प्रशासन तो असी की भीख मारने सरकार को, असी तो अपना हक मांगते हक देने वास्ते की हथ कंडे अपना ही आते घना हरकत। एक सिर्फ की किया आ गया बी करोना आ गया, मूह से पट्टिया बन दिया घरों निकलता डांगा पैनी, करोना की आर लैके जदों किसी ने भजना हों कल सारा ही दस मिनटा च दशंत चिताले करोना हो गया, दो मिनटा च ही हो गया, ਇੰਨੇ ਜੀ ਬਸ ਪਤਾ ਲੱਗ ਗਿਆ ਵੀ ਉਹਦਾ ਭੱਜ ਗਿਆ। ਜਨਤਾ ਦੇ ਮੱਥੇ ਲੱਗਣਾ ਬਹੁਤ ਮੁਸ਼ਕਿਲ ਹੈ, ਜਨਤਾ ਨੇ ਉਹਨੂੰ ਆਪਣੀ ਵੋਟ ਦਿੱਤੀ ਹੈ, ਜਨਤਾ ਨੇ ਉਹਨੂੰ ਚੁਣਿਆ ਹੈਗਾ ਮੰਤਰੀ ਬਣਾ ਕੇ ਬਹਾਤਾ, ਜਦੋਂ ਜਨਤਾ ਉਹਦੇ ਸਾਹਮਣੇ ਜਾਂਦੀ ਹੈ ਤੇ ਉਹ ਮਿਲੇ ਹੱਕ ਸੀ ਉਹਦਾ। ਅਸੀਂ ਉਹਨੂੰ ਇਹ ਵੀ ਕਿਹਾ ਸੀ ਵੀ ਅਸੀਂ ਤੈਨੂੰ ਇਹ ਨੀ ਕਹਿੰਦੇ ਵੀ ਅਸਤੀਫਾ ਦੇ ਦੀ, ਪਰ ਸਾਡੀ ਜਾ ਕੇ ਸੈਂਟਰ ਚ ਗੱਲ ਲਿਖਾ ਦੇ ਤੂੰ ਇਹ ਮੁੱਦੇ ਨੂੰ ਵਾਪਸ ਕਰਾ ਦੇ, ਅਸੀਂ ਤੇਰੀ ਕੁਰਸੀ ਨਾਲ ਚਿਪਿਆ ਦਾ ਕੱਕਾ ਹੀ ਕਿਸਾਨ ਹੈ, ਕੱਕਾ ਕੁਰਸੀ ਹੈ ਇਸੇ ਰੂਟ, ਅਸੀਂ ਉਸਨੂੰ ਵੱਧ ਤੋਂ ਵੱਧ ਇਹੀ ਚੇਤਾਵਨੀ ਦਿੰਦੇ ਸੀ ਵੀ ਦਸ਼ੰਤ ਤੂੰ ਬਾਹਰ ਆ ਕੇ ਕਿਸਾਨਾਂ ਨੂੰ ਸਮਰੱਥਨ ਦੇ ਦੇ, ਨਹੀਂ ਅਸਤੀਫਾ ਦੇਣਾ ਤਾਂ ਤੂੰ ਸਾਡੇ ਇਹ ਕਾਲੇ ਕਾਨੂੰਨ ਵਾਪਸ ਕਰ ਦੇ।
ਇਹਨਾਂ ਤੋਂ ਬਾਜਾ ਜੋ ਵੀ ਕੋਈ ਸਰਕਾਰ ਕਰੂਗੀ ਉਹਦੇ ਨਾਲ ਅਸੀਂ ਟੱਕਰ ਲੈਣ ਨੂੰ ਤਿਆਰ ਹਾਂ, ਸਾਨੂੰ ਮਰਨਾ ਵੀ ਕਿਉਂ ਨਾ ਪਵੇ। ਸੰਘਰਸ਼ ਕਰਨ ਵਾਸਤੇ ਕਿਸਾਨ ਨੇਤਾ ਜਿਹੜੇ ਲਗਾਤਾਰ ਇਕੱਠੇ ਹੋ ਰਹੇ ਆ, ਉਹ ਵਾਲਾ ਨੈਸ਼ਨਲ ਹਾਈਵੇ ਚੱਬ ਵਾਲੇ ਰੋਡ ਤੇ ਰੋਡ ਨੂੰ ਜਾਮ ਕਰ ਦਿੱਤਾ ਗਿਆ। ਨੇੜੇ ਤੇੜੇ ਪਿੰਡਾਂ ਦੇ ਕਿਸਾਨ ਜਥੇਬੰਦੀਆਂ ਨੈਸ਼ਨਲ ਹਾਈਵੇ ਸੌ ਵਾਲਾ ਇਕੱਠੇ ਹੋ ਰਹੇ ਆ। ਤੁਸੀਂ ਦੇਖ ਰਹੇ ਹੋ ਇਸ ਤਸਵੀਰਾਂ ਸੌ ਵਾਲਾ ਨੇੜੇ। ਇਹਨਾਂ ਦੀਆਂ ਮੰਗਾਂ ਹੈ ਕਿ ਜਿਹੜੇ ਸਰਸੇ ਤੋਂ ਇਹਨਾਂ ਦੇ ਕਿਸਾਨ ਨੇਤਾ ਪੁਲਿਸ ਪ੍ਰਸ਼ਾਸਨ ਨੇ ਘੁੰਮਣ ਸ਼ਾਹ ਚੌਂਕ ਕੋਲੋਂ ਗ੍ਰਿਫਤਾਰ ਕਰ ਲਏ ਆ, ਉਹਨਾਂ ਦੀ ਰਿਹਾਈ ਦੀ ਮੰਗ ਕਰਦੇ ਹੋਏ ਅੱਜ ਸੌ ਵਾਲਾ ਧਰਨਾ ਲਾਇਆ ਜਾ ਰਿਹਾ ਹੈ। ਦੋਸਤੋ ਤੁਹਾਨੂੰ ਤਾਜ਼ਾ ਅਪਡੇਟ ਦਿੰਦੇ ਰਹਾਂਗੇ। ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਹਰ ਅਪਡੇਟ ਹੈ ਜਿਹੜੀ ਅਗਲੀ ਖਬਰ ਹੈ ਉਹ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਸਵੇਰ ਤੋਂ ਜਦੋਂ ਹੀ ਕਿਸਾਨ ਨੇਤਾਵਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਉਸ ਤੋਂ ਬਾਅਦ ਸੋਸ਼ਲ ਮੀਡੀਆ 'ਤੇ ਲੋਕਾਂ 'ਚ ਵਾਇਰਲ ਹੋ ਰਿਹਾ ਹੈ ਕਿਸਾਨਾਂ ਨੂੰ ਇਕਜੁੱਟ ਹੋਣ ਦਾ, ਸੜਕਾਂ 'ਤੇ ਉਤਰਨ ਦਾ। ਇਸੇ ਮੈਸੇਜ ਨੂੰ ਦੇਖਦੇ ਹੋਏ ਸੌ ਵਾਲਾ ਨੈਸ਼ਨਲ ਹਾਈਵੇ 'ਤੇ ਅੰਦੋਲਨ ਲਾਈਵ ਤਸਵੀਰਾਂ ਸੌ ਵਾਲਾ ਨੈਸ਼ਨਲ ਹਾਈਵੇ ਤੋਂ ਤੁਹਾਨੂੰ ਤਾਜ਼ਾ ਅਪਡੇਟ ਦਿੰਦੇ ਰਹਾਂਗੇ। ਤੁਹਾਨੂੰ ਦੱਸ ਦਈਏ ਕਿ ਸਰਸਾ ਤੋਂ ਜਿਹੜੇ ਬਾਬਾ ਘੁੰਮਣ ਸ਼ਾਹ ਚੌਂਕ ਤੋਂ ਜਿਹੜਾ ਕੱਲ੍ਹ ਬੈਰੀਗੇਟ ਲਾ ਕੇ ਰੋਕਿਆ ਗਿਆ ਸੀ ਦੁਸ਼ਯੰਤ ਚੌਟਾਲਾ ਦੀ ਕੋਠੀ ਦੇ ਘਰਾਵ ਤੋਂ ਪਹਿਲਾਂ, ਉਸੇ ਜਗ੍ਹਾ 'ਤੇ ਕਿਸਾਨਾਂ ਨੇ ਧਰਨਾ ਦੇ ਦਿੱਤਾ ਸੀ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਸਖ਼ਤੀ ਵਰਤਦੇ ਹੋਏ ਸਵੇਰੇ ਬੱਸਾਂ ਭਰ ਕੇ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਉਸੇ ਵਿਰੋਧ ਨੂੰ ਲੈ ਕੇ ਕਿਸਾਨ ਨੇਤਾ ਜਿਹੜੇ ਜਥੇਬੰਦੀਆਂ ਉਹ ਸੌ ਵਾਲੇ ਇਕੱਠੀਆਂ ਹੋ ਰਹੀਆਂ ਨੇੜੇ ਤੇੜੇ ਪਿੰਡਾਂ ਦੀਆਂ, ਔਰ ਲਗਾਤਾਰ ਜਿਹੜੇ ਨੇੜੇ ਤੇੜੇ ਪਿੰਡਾਂ ਦੇ ਕਿਸਾਨ ਲੀਡਰ ਹੈ ਜਿਹੜੇ ਕਿਸਾਨ ਜਥੇਬੰਦੀਆਂ ਨੈਸ਼ਨਲ ਹਾਈਵੇ ਸੌ ਵਾਲਾ ਨੂੰ ਜਾਮ ਕਰ ਦਿੱਤਾ ਗਿਆ। ਇਹਨਾਂ ਦੀ ਮੰਗ ਹੈ ਕਿ ਜਿਹੜੇ ਕਿਸਾਨ ਪੁਲਿਸ ਵੱਲੋਂ ਸਵੇਰੇ ਗ੍ਰਿਫਤਾਰ ਕੀਤੇ ਗਏ ਆ ਉਹਨਾਂ ਨੂੰ ਜਲਦ ਰਿਹਾ ਕੀਤਾ ਜਾਵੇ। ਅਲੱਗ ਅਲੱਗ ਪਿੰਡਾਂ ਦੇ ਕਿਸਾਨ ਨੌਜਵਾਨ ਸੌ ਵਾਲਾ ਫਾਸਟ ਡੱਬ ਵਾਲੀ ਤੋਂ ਸਰਸਾ ਰੋਡ 'ਤੇ ਰੋਡ ਜਾਮ ਕਰ ਦਿੱਤਾ ਹੈ।
देख रहे हो लाइव तस्वीरां, एक साइड रोड है जिहड़ी उह बंद कर दित्ती गई आ। गुरद्वारा साहिब दे सामने पिंड साऊ वाला ਅਸੀਂ ਪਹੁੰਚੇ ਹਾਂ ਸਾਊ ਵਾਲਾ ਫਸਟ ਨੈਸ਼ਨਲ ਹਾਈਵੇ ਸਰਸਾ ਤੋਂ ਡੱਬਾਲੀ ਰੋਡ ਤੇ, ਜਿੱਥੇ ਕਿਸਾਨ ਇਸ ਟਾਈਮ ਧਰਨੇ ਤੇ ਬੈਠੇ ਹੋਏ ਆ। ਤੁਹਾਨੂੰ ਦੱਸ ਦਈਏ ਕਿ ਕੱਲ੍ਹ ਵੀ ਇਹ ਜਿਹੜਾ ਵੱਡੇ ਅੰਦੋਲਨ ਦੇ ਰੂਪ ਵਿੱਚ ਸਰਸਾ ਜਿਹੜਾ ਦੁਸ਼ਯੰਤ ਚੌਟਾਲਾ ਦੀ ਕੋਠੀ ਦਾ ਘਿਰਾਓ ਕਰਨ ਲਈ ਪਹੁੰਚੇ ਸੀ, ਉਸ ਤੋਂ ਬਾਅਦ ਜੋ ਘਟਨਾਕ੍ਰਮ ਹੋਇਆ ਉਹ ਤੁਸੀਂ ਦੇਖਿਆ। ਉਸ ਤੋਂ ਬਾਅਦ ਅਗਲੇ ਦਿਨ ਸਰਸਾ ਤੋਂ ਚਾਹੇ ਉਹਨਾਂ ਦੇ ਕਿਸਾਨ ਨੇਤਾ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ ਆ, ਪਰ ਕਿਸਾਨਾਂ ਦਾ ਜਿਹੜਾ ਗੁੱਸਾ ਉਹ ਲਗਾਤਾਰ ਜਾਰੀ ਹੈ। ਕੀ ਮੰਗਾਂ ਲੈ ਕੇ ਅੱਜ ਇੱਥੇ ਇਕੱਠੇ ਹੋਏ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ? ਔਰ ਗੁਰਦੀਪ ਸਿੰਘ ਬਾਬਾ ਹੈ ਜੀ, ਪਿੰਡ ਜੀ। ਤੁਲੀ ਹੋਈ ਹੈ ਅੱਜ ਸਾਡੀ ਮੰਗ ਇਹੀ ਹੈ ਜੀ ਮੌਕੇ ਤੇ, ਵੀ ਜਿਵੇਂ ਸਾਡੇ ਸਾਥੀ 200-250 ਸੱਤ ਤੇ ਗ੍ਰਿਫਤਾਰ ਕੀਤੇ ਗਏ, ਉਹਨਾਂ ਨੂੰ ਛੱਡੇ ਜਾਣ ਛੇਤੀ ਤੋਂ ਛੇਤੀ, ਤੇ ਰੋਡ ਅਸੀਂ ਖੋਲ ਦਾਂਗੇ ਤੇ ਸਾਨੂੰ ਉੱਥੇ ਧਰਨੇ ਤੇ ਜਗ੍ਹਾ ਦੇਣ, ਜਿਹੜਾ ਸਾਡੀ ਜਗ੍ਹਾ ਮੱਲੀ ਸੀ ਅਸੀਂ ਪੱਕਾ ਧਰਨਾ ਲਾਇਆ ਸੀ, ਜਾ ਕੇ ਉੱਥੇ ਬਹਿ ਜਾਂਗੇ, ਕੋਈ ਦਿੱਕਤ ਨਹੀਂ ਹੈ, ਸਾਨੂੰ ਕੀ ਜ਼ਰੂਰਤ ਹੈ ਇੱਥੇ ਬੈਠਣ ਦੀ? ਉਹਨਾਂ ਚਿਰ ਧਰਨਾ ਅਸੀਂ ਨਹੀਂ ਖੋਲਾਂਗੇ, ਸਾਨੂੰ ਪੂਰਾ ਰੋਸ ਹੈ ਵੀ ਇਹ ਨਹੀਂ ਹੋਣਾ ਚਾਹੀਦਾ, ਜਿਹੜਾ ਸਾਡੇ ਸੱਤਿਆਂ ਦਾ ਨਜਾਇਜ਼ ਹੋਏਗਾ, ਜਿਵੇਂ ਹੁਣ ਰਤਕੇ ਦਾ ਰਤਕੇ ਰੋਡ ਬੰਦ ਕਰਤਾ, ਰਾਣੀਆਂ ਦਾ ਰਾਣੀਆਂ ਵਾਲੇ ਕਰੀ ਜਾਂਦੇ ਨਾ, ਸਾਡਾ ਯਤਨ ਇਹੀ ਹੈ ਜਿੱਥੇ ਵੀ ਸਾਡਾ ਕਿਸਾਨ ਭਰਾ ਹੈ ਬਸ ਜਲਦੀ ਤੋਂ ਜਲਦੀ ਰੋਡ ਜਾਮ ਕਰ ਦਿਓ, ਰੋਡਾਂ 'ਤੇ ਆ ਜਾਓ, ਰੋਡ ਜਾਮ ਕਰੋ, ਇਹਨਾਂ ਨੂੰ ਪਤਾ ਲੱਗ ਜੇ ਵੀ ਇਹ ਜਿਹਾ ਮਤਲਬ ਵੀ ਕਿਸਾਨਾਂ ਨੂੰ ਤੰਗ ਕਰੀ ਜਾਏ। ਜਿਵੇਂ ਕੱਲ੍ਹ ਮਤਲਬ ਸਾਡੇ ਸਾਥੀਆਂ ਨੇ ਇਕੱਠ ਕਰਿਆ ਸੀ, ਚਲੋ ਬਹੁਤ ਭਾਰੀ ਕੱਪ ਸੀਗਾ, ਲੱਖਾਂ ਦੀ ਗਿਣਤੀ 'ਚ, ਦੁੱਗਲ ਮੈਡਮ ਕਹਿੰਦੀ ਹੈ ਵੀ ਮਤਲਬ ਇਹ ਤਾਂ ਕਾਂਗਰਸੀਆਂ ਦਾ ਇਕੱਠ ਹੁੰਦਾ, ਜਿਹਦੇ ਰੋਡਾਂ 'ਤੇ ਜਾ ਡੱਬ ਵਾਲੀ ਆਪਾਂ ਨੂੰ ਝੰਡੇ ਦਿਖਾਏ, ਅਤੇ ਕੱਲ੍ਹ ਉਹਨੂੰ ਸਬੂਤ ਦਿਖਾ ਤਾ ਕਿ ਤੁਹਾਡੀਆਂ ਰੈਲੀਆਂ 'ਚ ਕਿਤੇ ਪਾਣੀ ਨਹੀਂ ਪੀਣ ਨੂੰ ਮਿਲਦਾ, ਅਤੇ ਜਿਹੜਾ ਕਿਸਾਨਾਂ ਦਾ ਧਰਨਾ ਸੀ, ਲੰਗਰ ਉੱਥੇ ਬੇਸ਼ੁਮਾਰ ਲੰਗਰ ਸੀ, ਚਾਹਾਂ ਸੀ, ਪਾਣੀ ਸੀ, ਜਲ ਚਲਦੀ ਪ੍ਰਬੰਧ ਬਹੁਤ ਵਧੀਆ ਕੀਤੇ ਗਏ ਸੀ, ਅਤੇ ਉਹ ਪਤਾ ਲੱਗਦਾ ਵੀ ਕਿਸਾਨਾਂ ਨੂੰ ਦੱਸਦਾ, ਕਿਸਾਨਾਂ ਨੇ ਆਪਦੇ ਘਰਾਂ 'ਚੋਂ ਸਾਡੀਆਂ ਮਾਮਾ ਭੈਣਾਂ ਨੇ ਲੰਗਰ ਪਕਾ ਭੇਜੇ ਨਾ, 50 ਪਿੰਡਾਂ ਦਾ ਲੰਗਰ ਆਇਆ ਸੀ, ਕੋਈ ਕਦੇ ਪਿੰਡ ਦਾ ਲੰਗਰ ਨਹੀਂ ਸੀਗਾ, ਤਾਂ ਕਰਕੇ ਪਾਣੀ ਦਾ ਬੜਾ ਪ੍ਰਬੰਧ ਪੱਕਾ ਕਰਿਆ ਸੀ। ਨਹੀਂ ਮਤਲਬ ਗ੍ਰਿਫਤਾਰ ਤੋਂ ਬਾਅਦ ਜੀ ਕੋਈ ਗੱਲ ਨਹੀਂ ਹੋਈ, ਉਹਨਾਂ ਨੇ ਕੋਈ ਗੱਲ ਨਹੀਂ ਕਰੀ, ਉਹਨਾਂ ਨੂੰ ਕਰ ਰੱਖੇ ਗ੍ਰਿਫਤਾਰ, ਸਾਨੂੰ ਸਾਡੇ ਸਾਥੀ ਕਹਿੰਦੇ ਵੀ ਰੋਡ ਜਾਮ ਕਰ ਲਓ, ਰੋਡ ਜਾਮ ਕਰੋਗੇ ਇਹਨਾਂ ਨੂੰ ਪਤਾ ਲੱਗੂ, ਮੰਗ ਆਪਣੀ ਰੱਖ ਦਿਓ ਵੀ ਸਾਡਾ ਪੱਕਾ ਧਰਨਾ, ਪੱਕੇ ਧਰਨੇ ਵਾਸਤੇ, ਤੇ ਛੱਡ ਦਿਆ ਸਾਨੂੰ ਛੱਡ ਕੇ ਸਰਸੇ ਆ ਜਾਓ, ਸਰਸੇ ਜਾਵਾਂਗੇ ਉਹੀ ਜਗ੍ਹਾ ਜੀ ਸੇਮ, ਠੀਕ ਹੈ ਨਾ ਜੀ। ਧੰਨਵਾਦ। ਇਹ ਸਨ ਜਿਹੜੇ ਕਿਸਾਨ ਨੇਤਾ, ਇਹਨਾਂ ਦੇ ਸਰਸੇ ਤੋਂ ਜਿਹੜੇ ਕਾਫੀ ਜਿਹੜੇ ਲੋਕ ਗ੍ਰਿਫਤਾਰ ਕੀਤੇ ਗਏ ਆ, ਉਸ ਤੋਂ ਬਾਅਦ ਗੁੱਸਾ ਇਹਨਾਂ 'ਚ ਵੱਧ ਗਿਆ, ਰੋਸ ਵੱਧ ਗਿਆ, ਔਰ ਸਾਊ ਵਾਲਾ ਇੱਥੇ ਰੋਡ ਜਾਮ ਕੀਤਾ। ਇਹਨਾਂ ਦਾ ਕਹਿਣਾ ਹੈ ਕਿ ਅਲੱਗ ਅਲੱਗ ਜਿਹੜੇ ਇਲਾਕਿਆਂ 'ਚ ਉਹ ਕਿਸਾਨ ਜਥੇਬੰਦੀਆਂ ਅਤੇ ਇਸ ਵਿਰੋਧ ਅਦਾ ਕਰਕੇ ਆ, ਜਿਹੜੇ ਆਪਣੇ ਆਪਣੇ ਇਲਾਕਿਆਂ 'ਚ ਧਰਨਾ ਦੇ ਰਹੇ ਆ, ਔਰ ਇਹਨਾਂ ਦਾ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋਣੀਆਂ। ਜਲਦੀ ਤੋਂ ਜਲਦੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਔਰ ਹੋਰ ਅਪਡੇਟ ਪਾਉਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ।